औज़ु बिल्लाहि मिनश शैतानि रजीम, बिस्मिल्लाहिर रहमानिर रहीम। आज हम मौजूद हैं उस्ताद ज़ुबैर भट्टी वो चदराएँ से, जो बहुत ही अच्छे उस्ताद हैं, किसी तारीफ़ के मोहताज नहीं। और ख़ुसूसन मेरे ख़ुद जो अच्छे और फेवरेट उस्तादों में से हैं वो उस्ताद ज़ुबैर भट्टी हैं। तो चले उस्ताद से बात करते हैं। अस्सलाम वालेकुम उस्ताद जी। हाँ जी उस्ताद जी, क्या हाल चाल हैं? साद जी, सबसे पहले तो 12 रबी अव्वल मुबारक सब भाइयों को। बहुत अच्छा दिन है और बहुत अच्छा टाइम हमें मिला है कि आपसे बातचीत करने का। इससे अच्छा दिन और क्या हो सकता है? आप आइए जी, हमारे आप पे अपना घर है। जी जी, वो मेहरबानी साद जी। अच्छा साद जी, सब हम बातें करते हैं कबूतरों की, दूसरी हम बात यह करेंगे साहब जी, आप कब से शौक कर रहे हैं, कितनी देर आपको हो गई है? सब दोस्त ये जानना चाहेंगे क्योंकि सब आपके बहुत ज़्यादा फ़ैन हैं, तो सबको ये भी पता चले आप कब से शौक कर रहे हैं, कितनी देर आपको हो गई है, आपके उस्ताद का नाम, हर चीज़ आप ज़रा आज हमें तफसीलन बताएँ। जी भाई, माशाल्लाह तकरीबन 1996-97 शौक सी। माशाल्लाह जी, माशाल्लाह। उस तो बाद बहुत अच्छे बोर्ड गिफ्ट मिल गया उस्ताद का। बिल्कुल, उस्ताद साहब मेरे ऐसी उस्ताद महमूद भट्ट साहब जी जी, उन्होंने ही है सिलसिला जरा मेरा शौक का सिलसिला प्रॉपर 2000 तो शुरू हो गया। अच्छा, 2000 ते साहब जी, तुसी अपने उस्ताद नु कैसा पाया, यानी कि उन्हां दी शख्सियत बारे कुछ सानू दसो। निम्बल बदल कोई नहीं मिले जी। माशाल्लाह जी, माशाल्लाह। बहुत घट उस्ताद देखे ने अपनी लाइफ के, उन्हें क्वालिटियां बहुत सारिया देखी है। हर उस्ताद अच्छा है, इहतराम वाली जगह दे गए ने। बेशक बेशक जी, अपने उस्ताद की इज्जत भी जिनी करने हैं, असी अपने मुखालिफ उस्तादा की भी बहुत इज्जत करने हैं, हर उस्ताद की इज्जत करने। माशाल्लाह माशाल्लाह साहब जी, यही गल साडा मेन मकसद ही ऐसी के उस्ताद दी अजकल दे दौर च ना उस्ताद दी इज्जत करना बहुत जरूरी है। लोग अजकल कहंदे ने कि अज असी उस्ताद फड़िया है, ठीक है, ते अज असी रात नूं उस्ताद फड़ के आए हैं, ते सुबह असी भी उस्ताद हो जाइए, सानूं उस्ताद गोली दे देवे सवेरे, इहदे बारे तुसीं की कहंदे जे? असल किसे भी उस्ताद को कोई आड़ लैना है, सब तो पहले उहदा दिल जितना पैंदा। माशाल्लाह। तो साहब जी, दिल कंज जितया जाता, मैं तुहाडी गल कटदा पिया वा, दिल कंज कोई जीत सकदा है, यह भी तुसी तरीका दसना है। असल गल है कि जिवें तुसी अपने माँ बाप का जीते। माशाल्लाह माशाल्लाह, कि माँ बाप की इज्जत करांगे। माशाल्लाह जी, रिस्पेक्ट करांगे, उन्हां दी खिदमत करांगे, उन्हां दा कहना मन्नांगे, कि जिवें साडे घर दे विच साडा माँ या बाप सानू गाइड करदा है। जी जी, कि सानू कहंदे ने कि बेटा बुरा रस्ता है, इधर नहीं जाना। जी जी, इसी तरह ही उस्ताद जिन्हें भी उस्ताद है ने, वो यही कहते हैं कि साडा शागिर्द जिहड़ा है साडा कहना कार दे विच साडियां गल्लां मन्ने। फिर उस तों बाद बेशक जी, वो जिन्हें भी उस्ताद है ने, सब उस्तादां दी ख्वाहिश हुंदी है कि साडा उस शागिर्द जिहड़ा किते भी साडा नाम रोशन करे। किवें नाम रोशन करे? कि उहदी जुबान, खलाक, प्यार, मुहब्बत जिहड़ा है ना, वो अच्छा होवे, वो हर बंदे नूं इज्जत दे। तो जारी बात है, जो असी किसी उस्तादा नूं इज्जत देनी है, तो इज्जत किंदी होनी है? साढ़े माँ बाप की, साढ़े उस्ताद। माशाल्लाह माशाल्लाह, बिल्कुल उस्ताद जी सही गल कर रहे जी, कि उस्ताद नूं इज्जत देना सब तो जरूरी है। अच्छा उस्ताद जी, एक होर चीज़ है, यह ताड़ी गल ही, यानी कि जी असी हुणे बैठे गुफ्तगू करते पे सी, कि जे एक मैसेज है सारे वास्ते,
कि जे उस्ताद तुहानू कदी कुछ बुरा या गुस्से च कुछ कह देंदा है ते एंदा की मतलब है कि तुसी उस्ताद नू छड्ड देवो उंदे तो दूर चले जाओ या की करिए कि सबर करिए बर्दाश्त भी होनी चाहिए है हिम्मत होनी या मां या बाप अपने बच्चे नू झिड़कदा बिल्कुल उंदा ऐ मतलब ते नहीं हुंदा कि शागिर्द नू या बेटे नू घरों कढ दित्ता वाह जी वाह नाराजगी नहीं हुंदी घर दे विच बिल्कुल हुंदी बिल्कुल बेटे दी नहीं हुंदी बेशक कुछ लम्हे गुजरदे ने बाद च ओही अंडरस्टैंडिंग हो जांदी ओही प्यार ओही मोहब्बत हुंदी है ते सेम थ्योरी ऐ वी हैगी उस्ताद वाली भी अगर उस्ताद अपने शागिर्द नू डांटदा या झिड़कदा या नाराज हुंदा उंदे भले वास्ते हुंदा वाह जी वाह अगर वो महसूस करे या समझे ना उंदे भले वास्ते हुंदा दे सब ने जेड़े शकीन ने ना उन्होंने यह चीज़ यह सबक लाजमी सीखन खास तौर पर जेड़े नवे भरा ने साडे जेड़े साडे वड्डे उस्ताद कराम ने वो तो यह चीज़ नू समझते ने यह चीज़ यह टॉपिक असी तां ज रखे कि जेड़े साडे नवे भरा ने क्योंकि अजकल हर बंदे दी यही सोच है सर जी कि अज मैं उस्ताद रात नू फड़ के आया वहाँ तो अगले दिन मैं भी उस्ताद हो जावा बस नहीं हुंदा तरीकाकार के सब तो पहले परिंदा उड़ान वाला जिहड़ा है ना उहदी बेस बनानी पैंदी माशाल्लाह जी माशाल्लाह उस्ताद कोल बैठना पैंदा उस्ताद कोल जाना पैंदा पुछना पैंदा कि उस्ताद जी मैं अपने घर परिंदे उड़ाना मेरे परिंदे नहीं उड़दे या मेरे कबूतर नहीं अच्छे या मेरे च कोई खामी है कबूतर मैं नहीं संभाल सकदा बिल्कुल मैनू अपने उस्तादां कोलों जाके बैठ के देखना चाहीदा कि उस्ताद साडा दा की तरीकाकार है साडा उस्ताद किहड़ा खेल पानी यूज़ करदा ਪਰਿੰਦਿਆਂ ਨੂੰ ਕਿਹੜੀ ਫੀਡ ਦਿੰਦਾ ਕਿਹੜਾ ਦਾਣਾ ਯੂਜ਼ ਕਰਦਾ ਸਾਹ ਜੀ ਇੱਕ ਤੁਸੀਂ ਗੱਲ ਬਹੁਤ ਅੱਛੀ ਕੀਤੀ ਸੀ ਅੱਗੇ ਕਿ ਕੀ ਪਤਾ ਜਿਹੜਾ ਕਬੂਤਰ ਉੜ ਕੇ ਆਉਂਦਾ ਜਿਹੜੀ ਤੁਸੀਂ ਉਹ ਗੱਲ ਕਰ ਰਹੇ ਸੀ ਕਿ ਖੁੱਡੇ ਜੀ ਤੁਸੀਂ ਉਹਨੂੰ ਕਰ ਲੈਂਦੇ ਜੇ ਜ਼ਰਾ ਉਹ ਦੱਸੋ ਸਭ ਨੂੰ ਕਿ ਕਿਸੇ ਲੋਕਾਂ ਨੂੰ ਪਤਾ ਵੀ ਚੱਲੇ ਕਿ ਸੰਭਾਲ ਬਹੁਤ ਜ਼ਰੂਰੀ ਹੈ ਖਾਲੀ ਗੋਲੀ ਨਹੀਂ ਦੇਣੀ ਸਭ ਤੋਂ ਪਹਿਲੇ ਬੇਸ ਹੀ ਹੈਗੀ ਕਿ ਕਬੂਤਰ ਨੂੰ ਸੰਭਾਲਣਾ ਕਬੂਤਰ ਦੀ ਐਨਰਜੀ ਬਾਲ ਕਰਨਾ ਵਾਹ ਜੀ ਅਗਰ ਅੱਜ ਤੁਹਾਡਾ ਕਬੂਤਰ ਦਾ 1 ਰੁਪਿਆ ਜਿਸਮ ਹੈ सुबह तुसी कबूतर खुड़ा ही उड़ा दिता वह सुबह 4 बजे या 5 बजे बैठता शाम में उस तो अगे उस कबूतर की केयर करनी है उस कबूतर नू तुसी पानी पिलाना वे पानी हजम करवाना फिर अच्छी खुराक देनी उस कबूतर नू फिर उस दे नाल वो खुराक अपनी हजम ही करे ते जिस कबूतर ने सुबह उड़न तो डक वाले दिन सुबह 5 बजे रात का खाया 5 तो 6 बजे हजम कर लिया 7 बजे उन्हें ताजी खुराक खा ली है वह कबूतर अगले दिन उड़न ते मजबूर होएगा वो उड़ के बैठेगा हवा है बदल है गर्मी है उन्हें उड़ गई लो जी ए सब दोस्तों ए बहुत एक वड्डी टिप्स देती मैं नहीं सुने इन्ने इंटरव्यू मैं सुने ने सब भाइयों के लेकिन यह गल अज तक किसी भाई ने नहीं सुनी होएगी तो समझ लो सब भाई ए चीज़ अमल करन अमल की इनू बन पल्ले ਕਿ ਕਬੂਤਰ ਤੁਹਾਡਾ ਬਿਲਕੁਲ ਬਿਲਕੁਲ ਕਹਿਣਗੇ ਕਿ ਕਿਸੇ ਨੇ ਅੱਛੀ ਗੱਲ ਕੀਤੀ ਅੱਛਾ ਗਾਈਡ ਕੀਤਾ ਹੈ ਬਿਲਕੁਲ ਜੀ ਉਸਤਾਦ ਜੀ ਇਹ ਦੇਖੋ ਨਾ ਅੱਜ ਤੁਸੀਂ ਟਾਈਮ ਕੱਢ ਕੇ ਬੈਠੇ ਵੀ ਇਸ ਲਈ ਜੇ ਕਿ ਚਲੋ ਦੇਖਣ ਵਾਲਿਆਂ ਦਾ ਫਾਇਦਾ ਹੋਈਏ ਕਿਉਂਕਿ ਮੇਨ ਮਕਸਦ ਤੇ ਇਹ ਹੀ ਹੈ ਸਾਡਾ ਵੀਡੀਓ ਬਣਾਉਣ ਦਾ ਇੰਟਰਵਿਊ ਕਰਨ ਦਾ ਕਿ ਕਿਸੇ ਦਾ ਫਾਇਦਾ ਹੋਈਏ ਅਸੀਂ ਕਿਸੇ ਦੇ ਕੰਮ ਆ ਜਾਈਏ ਆਸਾਨ ਲਫ਼ਜ਼ਾਂ 'ਚ ਕਿ ਕਿਸੇ ਦਾ ਫਾਇਦਾ ਹੋਏਗਾ ਸਾਨੂੰ ਕੱਲ੍ਹ ਦਵਾ ਦੇਗਾ ਬੈਠ ਕੇ ਕਿ ਯਾਰ ਜੀ ਫਲਾਣੇ ਉਸਤਾਦ ਨੇ ਸਾਨੂੰ ਦੱਸਿਆ ਸੀ ਕੋਈ ਵੀ ਸ਼ੋਭਾ ਹੈ ਨਾ ਉਹਦੇ ਵਿੱਚ ਉਸਤਾਦ ਪੜ੍ਹਨਾ ਬਹੁਤ ਜ਼ਰੂਰੀ ਹੈ ਬੇਸ਼ੱਕ ਫਿਰ ਉਸ ਤੋਂ ਬਾਅਦ ਉਸਤਾਦ ਦੀ ਇੱਜ਼ਤ ਬਣਾਉਣੀ ਉਸਤਾਦ ਦੀ ਇੱਜ਼ਤ ਕਰਨੀ ਇੱਕ ਆਮ ਮਿਸਾਲ ਮਸ਼ਹੂਰ ਹੈਗੀ ਹਰ ਬੰਦੇ ਨੇ ਕਹਾਵਤ ਸੁਣੀ ਹੈ ਬਾਅਦ ਬਾਮਰਾਦ ਬੇਅਦਬ ਬੇਮੁਰਾਦ ਬੇਸ਼ੱਕ ਜੀ ਬੇਸ਼ੱਕ ਅਦਬ ਹੀ ਜਿਹੜਾ ਹੈਗਾ ਨਾ ਇਨਸਾਨ ਨੂੰ ਫਰਸ਼ ਤੇ ਅਰਸ਼ ਤੇ ਲੈ ਜਾਂਦਾ ਸਾਹ ਜੀ ਗੱਲ ਉਹੀ ਆ ਗਈ ਕਿ ਇਖਲਾਕ ਜਿਹੜਾ ਹੈ ਨਾ ਹਾਂਜੀ ਉਹ ਇਖਲਾਕ ਅਸੀਂ ਰੱਖਾਂਗੇ ਨਾ ਤਾਂ ਉਹ ਬਹੁਤ ਅੱਛੀ ਗੱਲ ਹੈ ਇਖਲਾਕ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ ਫਿਰ ਇਹ ਬੰਦਾ ਜ਼ੀਰੋ ਹੈ ਭਾਵੇਂ ਉਹ ਜਿੰਨਾ ਜੋ ਮਰਜ਼ੀ ਹੈ ਅਤੇ ਜਿਹੜੀ ਗੱਲ ਤੁਹਾਨੂੰ ਦੱਸੀ ਸਾਡੇ ਉਸਤਾਦਾਂ ਨੇ ਨੁਕਸੇ ਨਹੀਂ ਦੱਸੇ ਸੀ ਸਾਡੀ ਬੇਸ ਬਣਾਈ ਸੀ ਇਸ ਚੀਜ਼ ਦੇ ਉੱਪਰ ਸਾਜੀ ਉਹ 3 ਸਾਲ ਲੱਗੇ 4 ਸਾਲ ਲੱਗੇ ਅਸੀਂ ਸਭ ਤੋਂ ਪਹਿਲੇ ਇਹ ਸਿੱਖਿਆ ਸੀ ਕਿ ਕਬੂਤਰ ਤਿਆਰ ਕਿਨੂੰ ਗਈਦਾ ਤਿਆਰ ਹੁੰਦਾ ਕਿ ਉੱਥੋਂ ਫਿਰ ਅੱਗੋਂ ਅੱਲਾ ਦੀ ਰਾਤ ਫਿਰ ਨਵਾਜ਼ਦੀ ਗਈ ਸਾਜੀ ਨੇ ਬੇਸ ਬਣਾਈ ਹੈ ਤੁਹਾਡੀ ਅਤੇ ਦੇਖੋ ਸਾਜੀ ਅੱਜ ਤੁਸੀਂ ਮਾਸ਼ਾਅੱਲਾ ਤੁਹਾਡਾ ਨਾ ਹੈ ਪੂਰੇ ਲਾਹੌਰ 'ਚ ਮਾਸ਼ਾਅੱਲਾ ਦੇ ਅੱਲਾ ਹੀ ਸਾਜੀ ਦਿੰਦਾ ਲੇਕਿਨ ਹਾਂਜੀ ਬਿਲਕੁਲ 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 ਜੀ ਅੱਛਾ ਸਾਜੀ ਇੱਕ ਹੋਰ ਚੀਜ਼ ਯਾਨੀ ਕਿ ਤੁਹਾਨੂੰ 2019
97 ਵਿੱਚ ਉਹਨਾਂ ਨਾਲ ਮੁਲਾਕਾਤ ਹੋਈ ਸੀ। ਠੀਕ ਹੋ ਗਿਆ, ਯਾਨੀ ਕਿ ਸ਼ੌਕ ਵੀ ਉਦੋਂ ਹੀ ਸ਼ੁਰੂ ਹੋਇਆ। ਹਾਂਜੀ, ਤੇ ਪ੍ਰੋਪਰ ਜਿਹੜਾ ਸ਼ੌਕ ਹੈ ਸੀ ਨਾ ਉਹ 2000 ਤੋਂ ਸ਼ੁਰੂ ਕਰਤਾ। ਅੱਛਾ, 2000 ਤੋਂ ਸਾਜ ਜੀ ਤੁਸੀਂ ਯਾਨੀ ਕਿ ਬਾਜ਼ੀਆਂ ਵਗੈਰਾ ਉਡਾ ਦੇ ਜੇ, ਸਭ ਤੋਂ ਜ਼ਿਆਦਾ ਮਜ਼ਾ ਬਾਜ਼ੀ ਉਡਾ ਕੇ ਕਿਹੜੇ ਹਰੀਫ ਨਾਲ ਆਇਆ? ਦੇਖੋ ਕਾਫੀ ਸਾਰੇ ਸਾਡੇ ਭਾਈ ਨੇ ਸਾਰੇ। ਹਾਂ ਬਿਲਕੁਲ ਜੀ, ਹੁਣ ਉਹ ਨਹੀਂ ਹੈ ਤੇ ਸਾਡਾ ਸ਼ੌਕ ਨਹੀਂ ਹੋ ਸਕਦਾ, ਹਰੀਫ ਤੇ ਭਰਾ ਹੈ ਸਾਡਾ। ਮੈਂ ਕਾਫੀ ਛੱਤਾਂ ਨਾਲ ਕੀਤਾ, ਬਹੁਤ ਸਾਰੀਆਂ ਛੱਤਾਂ ਨਾਲ ਕੀਤਾ ਕਿ ਬੜਾ ਮਜ਼ਾ ਆਇਆ ਸ਼ੌਕ ਦਾ। ਮੀਆਂ ਰਾਓ ਸਾਹਿਬ ਨੇ, ਉਸਤਾਦ ਮੀਆਂ ਰਾਓ ਸਾਹਿਬ ਕਸੂਰ ਵਾਲੇ, ਅੱਛਾ ਅੱਛਾ, ਮੀਆਂ ਨਜ਼ੀਰ ਸਾਹਿਬ ਦੇ ਭਾਈ ਨੇ ਉਹ। ਅੱਛਾ ਜੀ, ਉਹਨਾਂ ਦੇ ਇੱਕ ਸ਼ਾਗਿਰਦ ਹੈ ਨੇ ਕਨੱਕਰ ਪਿੰਡ ਦੇ ਵਿੱਚ। ਜੀ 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 ਬਿਲਕੁਲ ਬਿਲਕੁਲ ਹੈ ਨੇ, ਬਿਲਕੁਲ ਬਹੁਤ ਮਸ਼ਹੂਰ ਛਾਤੇ ਉਹਨਾਂ ਦੀ, ਬੜੀ ਮਸ਼ਹੂਰ ਛਾਤੇ। ਹਾਂਜੀ, ਉਹਨਾਂ ਦੇ ਨਾਲ ਮੈਂ ਕੋਈ ਤਕਰੀਬਨ 5-6 ਸਾਲ ਮੇਰਾ ਸ਼ੌਕ ਹੋਇਆ ਜੇੜ ਦਾ। ਜੀ ਜੀ, ਅਤੇ ਸਭ ਤੋਂ ਜ਼ਿਆਦਾ ਮਜ਼ਾ ਉਹਨਾਂ ਦੇ ਨਾਲ ਆਇਆ, ਸਭ ਤੋਂ ਮਜ਼ਾ। ਯਾਨੀ ਕਿ ਜਿਹਨੂੰ ਬੰਦਾ ਕਹਿੰਦਾ ਨਾ ਕਿ ਯਾਰ ਬਾਜ਼ੀ ਉਡਾਉਣ ਦਾ ਮਜ਼ਾ ਆ ਜਾਂਦਾ, ਅਤੇ ਬਹੁਤ ਅੱਛੇ ਸ਼ੌਕੀਨ ਹੈਗੇ ਨੇ ਉਹ। ਬਿਲਕੁਲ ਜੀ, ਬਹੁਤ ਹੀ ਅੱਛੇ ਸ਼ੌਕੀਨ ਹੈਗੇ ਨੇ, ਅਤੇ ਬਾਜ਼ੀ ਉਡਾਉਣ ਦਾ ਮਜ਼ਾ ਵੀ ਬਹੁਤ ਜ਼ਿਆਦਾ ਆਉਂਦਾ। ਅਤੇ ਸਾਜੀ ਕੀ ਮੁਕਾਬਲੇ ਰਹੇ ਨੇ ਕਿ ਯਾਨੀ ਕਿ ਕਿੰਨੇ 4 ਸਾਲ ਬਾਜ਼ੀ ਉਡੀ ਹੈ? ਅਤੇ ਮੈਂ ਇੱਕ ਸੀਜ਼ਨ ਹਰਿਆ ਉਹਨਾਂ ਨੂੰ। ਅੱਛਾ ਜੀ, ਮਾਸ਼ਾਅੱਲਾ ਜੀ, ਮਾਸ਼ਾਅੱਲਾ। ਅਤੇ ਸਾਜੀ ਇਸ ਵਾਰੀ ਦੇ ਕੀ ਰਿਜ਼ਲਟ ਨੇ? ਐਕਟੀ ਜਿਹੜਾ ਆਪਣਾ ਸ਼ੌਕ ਹੋਇਆ ਚੇਤਰ ਤੋਂ ਲੈ ਕੇ ਅਤੇ ਜੇਠ ਤੱਕ ਹੋਇਆ ਨਾ? ਹਾਂਜੀ, ਚੇਤਰ ਤੋਂ ਲੈ ਕੇ ਜੇਠ। ਹਾਂਜੀ, ਉਹ ਸਾਡੇ ਇੱਥੇ ਭਾਈ ਹੈਗੇ ਨੇ ਸਾਡੇ ਗਾਉਂ ਦੇ ਵਿੱਚ ਹੀ, ਉਸਤਾਦ ਹੈਦਰ। ਜੀ ਜੀ ਜੀ, ਹਾਂਜੀ, ਮਾਸ਼ਾਅੱਲਾ। ਅਤੇ ਉਸਤਾਦ ਹੈਦਰ ਨਾਲ ਚੇਤਰ ਉੱਡਿਆ ਸੀ, ਚੇਤਰ ਮੈਂ 2 ਜਿੱਤ ਗਿਆ। ਜੀ ਜੀ, ਵਿਸਾਖ ਦੇ ਸਾਡੇ ਉੱਡੇ ਸੀ 3 ਤਿਉਹਾਰ, 1 ਤਿਉਹਾਰ ਫੋਗੀ ਹੋ ਗਈ ਸੀ ਉਹਨਾਂ ਦੀ। ਜੀ ਜੀ, ਜਿਹੜੇ ਉਹ 3 ਤਿਉਹਾਰ ਉੱਡੇ ਸੀ, 3 ਤਿਉਹਾਰਾਂ ਦੇ ਵਿੱਚ ਹਿੱਟ ਉਹ ਜਿੱਤਦੇ ਰਹੇ ਜੀ, ਪਰ ਐਵਰੇਜ ਮੈਚ ਜਿੱਤਦਾ ਰਹੇ। ਮਾਸ਼ਾਅੱਲਾ ਜੀ, ਮਾਸ਼ਾਅੱਲਾ। ਅੱਗੇ ਜੇੜ ਦੀਆਂ ਬਾਜ਼ੀਆਂ ਉਹਨਾਂ ਨਾਲ ਉੱਡੀਆਂ ਸੀ, ਅਤੇ ਜੇੜ ਹੈ ਸੀ ਮੇਰਾ ਕੋਈ ਤਕਰੀਬਨ 27-28 ਘਰਾਂ ਦੇ ਨਾਲ। ਅੱਛਾ ਜੀ, ਉਹਨਾਂ ਦੇ ਵਿੱਚੋਂ ਮੈਂ 14 ਘਰਾਂ ਨੂੰ ਜਿੱਤਿਆ। ਮਾਸ਼ਾਅੱਲਾ, 28 ਘਰਾਂ 'ਚੋਂ 14 ਘਰਾਂ ਨੂੰ ਜਿੱਤ ਗਏ। ਮਾਸ਼ਾਅੱਲਾ, ਖਰਾਬੀ ਵਿੱਚ ਆ ਗਏ ਸੀ, ਅਤੇ ਜਿੰਨੇ ਪਹਿਲੀਆਂ ਬਾਜ਼ੀਆਂ ਵਿੱਚ ਅੱਛੇ ਉੱਡੇ ਸੀ। ਜੀ ਜੀ, ਬਾਅਦ ਵਾਲੀਆਂ 3 ਬਾਜ਼ੀਆਂ ਨਹੀਂ ਉਹਨੇ ਅੱਛੇ ਉੱਡੇ, ਫਿਰ 7ਵੀਂ ਬਾਜ਼ੀ ਬਹੁਤ ਅੱਛੇ ਉੱਡੇ ਸੀ। ਅਤੇ ਸਾਜੀ ਆਖਰੀ ਤਵਾਰ ਜੇਠ ਦਾ ਆਖਰੀ ਬਾਜ਼ੀ ਕਿੰਨੇ ਵਜੇ ਕਬੂਤਰ ਬੈਠੇ ਸੀ ਆਪਣੇ? ਆਖਰੀ ਬਾਜ਼ੀ ਸਾਡੇ 7ਵੀਂ, ਉਸ ਦਿਨ ਕੋਈ 47-48 ਟੈਂਪਰੇਚਰ ਹੈ, ਬਹੁਤ ਟੈਂਪਰੇਚਰ ਸੀ ਉਸ ਦਿਨ, ਸਾਡੇ ਕਬੂਤਰ 2:30 ਤੱਕ ਬੈਠੇ ਸੀ। ਮਾਸ਼ਾਅੱਲਾ, ਮਾਸ਼ਾਅੱਲਾ ਜੀ। ਉਹਨਾਂ ਕਿ ਉਹਨਾਂ ਦਾ ਤੁਸੀਂ ਤਫਸੀਲਾਂ ਦੱਸਣਾ, ਜੇਠ 'ਚ ਕਿੰਨੇ ਵਜੇ ਤੱਕ ਕਬੂਤਰ ਬੈਠੇ ਸੀ ਆਪਣੇ? ਸਾਡੇ ਭਾਈ ਬੈਠੇ ਸੀ ਕਬੂਤਰ 7 ਤੱਕ, ਦੂਸਰੀ ਬਾਜ਼ੀ ਸਾਡੇ ਕਬੂਤਰ ਬੈਠੇ ਸੀ 3:30 ਤੱਕ, ਤੀਸਰੀ ਬਾਜ਼ੀ ਕਬੂਤਰ ਬੈਠੇ ਸੀ 5:00 ਦੇ, ਚੌਥੀ ਬਾਜ਼ੀ ਫਿਰ ਉਹ ਬੱਦਲ ਆ ਗਿਆ, ਅੰਧੇਰੀ ਆ ਗਈ, ਬਹੁਤ ਖਰਾਬ ਮੌਸਮ ਰਿਹਾ। ਦੋ ਬੜੇ ਅੱਛੇ ਪਰਿੰਦੇ ਲਾਇਆ ਹੋ ਗਏ ਥੱਲੇ, 12 ਬੈਠੇ ਸੀ ਜੀ। ਉਸ ਤੋਂ ਅਗਲੀਆਂ 2 ਬਾਜ਼ੀਆਂ ਦੇ ਵਿੱਚ ਸਾਡੇ 2:45 ਤੱਕ ਬੈਠੇ ਉਹਨਾਂ। ਉਸ ਦਿਨਾਂ 'ਚ ਸਾਜੀ ਬਹੁਤ ਗਰਮੀ ਪੈ ਰਹੀ ਸੀ, ਕਿ ਉਹ 2 ਵੀ ਜਿਹੜੇ ਬੈਠੇ ਸੀ ਬਹੁਤ ਮੁਸ਼ਕਲ ਹੀ ਲਾਹੌਰ 'ਚ ਬੈਠੇ ਸੀ 2 ਵੀ। ਅਤੇ 7ਵੀਂ ਬਾਜ਼ੀ ਜਿਹੜੇ ਆਏ ਸੀ ਸਾਡੇ 2:30 ਤੱਕ ਬੈਠੇ ਸੀ, 7ਵੀਂ ਬਾਜ਼ੀ ਮੇਰੀ ਉੱਡੀ ਸੀ 10 ਘਰਾਂ ਦੇ ਨਾਲ। ਅੱਛਾ, ਮੈਂ 2 ਘਰਾਂ ਕੋ ਹਾਰਿਆ ਸਾਂ, ਉਸਤਾਦ ਇਮਤਿਆਜ਼ ਚੇਅਰਮੈਨ ਸਾਹਿਬ ਕੋ ਮੈਂ ਹਾਰਿਆ ਸਾਂ। ਜੀ ਜੀ, 1.5 ਘੰਟੇ ਤੋਂ ਉਸਤਾਦ ਅਸਲਮ ਮੰਡਿਆਂ ਵਾਲੇ ਕੋਲੋਂ ਮੈਂ 10 ਮਿੰਟ ਤੋਂ ਹਾਰਿਆ ਸਾਂ। ਠੀਕ ਹੋ ਗਿਆ, ਬਕਾਇਆ ਮੈਂ 8 ਘਰਾਂ ਨੂੰ ਜਿੱਤ ਲਿਆ ਸੀ ਆਖਰੀ ਬਾਜ਼ੀ 'ਚ। ਅੱਛਾ ਸਾਜੀ, ਹੁਣ ਅਸੀਂ ਆਉਂਦੇ ਹਾਂ ਥੋੜ੍ਹਾ ਜਿਹਾ ਕਬੂਤਰਾਂ ਵਾਲੇ, ਅਤੇ ਕਬੂਤਰ ਸਾਜੀ ਤੁਸੀਂ ਤੁਹਾਨੂੰ ਜਿਹੜੇ ਪਸੰਦ ਨੇ ਉਹ ਕਿਹੜੇ ਨੇ? ਟੈਡੀ ਸਾਰੇ ਅੱਛੇ ਨੇ ਸਾਜੀ, ਕਬੂਤਰ ਸਭ ਅੱਛੇ ਨੇ। ਜਿੰਨੇ ਵੀ ਕਬੂਤਰ ਹੈ ਨੇ, ਜਿੰਨੀਆਂ ਵੀ ਨਸਲਾਂ ਉਸਤਾਦਾਂ ਨੇ ਬਣਾਈਆਂ ਨੇ, ਬੇਸ਼ੱਕ ਉਹ ਅੱਛੀਆਂ ਹੈਗੀਆਂ ਨੇ, ਅੱਛੇ ਉਹ ਕਬੂਤਰ ਹੈ ਨੇ, ਕਿਸੇ ਵੀ ਨਸਲ ਜਿਹੜੇ ਕਿਸੇ ਵੀ ਰੰਗ ਦੇ ਵਿੱਚ ਹੈ ਨੇ, ਜਿਹਦੇ ਪੁਆਇੰਟ ਪੂਰੇ ਨੇ। ਅੱਛਾ ਸਾਜੀ, ਥੋੜ੍ਹਾ ਜਿਹਾ ਕੋਈ ਇੱਕ ਅੱਧੀ ਪੁਆਇੰਟ ਦੀ ਵੀ ਟਿਪਸ ਦੇ ਦਵੋ, ਕੁਛ ਲੋਕ ਸਿੱਖ ਜਾਣ, ਨੌਲੇਜ ਹੈਗਾ, ਇਲਮ ਹੈਗਾ ਸਾਜੀ, ਸਭ ਨੇ ਦੱਸਿਆ ਹੋਇਆ। ਹਾਂਜੀ ਬਿਲਕੁਲ, ਸਿੱਖਣ ਵਾਲੇ ਹੈਗੇ ਨੇ, ਬਿਲਕੁਲ ਬਿਲਕੁਲ ਸਾਜੀ। ਵਾਸਤੇ ਹੈ ਕਿ ਕਬੂਤਰ ਦਾ ਬੋਡੀ ਸਟਰਕਚਰ ਜਿਹੜਾ ਹੈਗਾ ਨਾ, ਉਹ ਬਹੁਤ ਅੱਛਾ ਹੋਣਾ ਚਾਹੀਦਾ। ਯਾਨੀ ਕਿ ਸਾਜੀ ਕਹਿੰਦਾ ਕੋਈ ਇੱਕ ਕਬੂਤਰ ਫਾੜ ਕੇ ਨਾ ਜ਼ਰਾ ਜੀ, ਇਹ ਪਰਿੰਦਾ ਹੈ ਬਾਈ, ਮਾਸ਼ਾਅੱਲਾ। ਸਭ ਬਾਈ ਦੇਖੋ ਜ਼ਰਾ, ਇਹ ਰਾਤ ਦਾ ਟਾਈਮ ਹੈ ਅਤੇ ਕਬੂਤਰ ਦੀ ਅੱਖ 'ਤੇ ਗੌਰ ਕਰੋ ਸਭ ਬਾਈ ਜ਼ਰਾ। ਜੀ ਸਰ, ਦਿਖਾਓ ਜ਼ਰਾ, ਕਬੂਤਰ ਦਾ ਬੋਡੀ ਸਟਰਕਚਰ ਅੱਛਾ ਹੋਣਾ ਬਹੁਤ ਜ਼ਰੂਰੀ। ਸਾਜੀ ਪਹਿਲੇ ਯਾਨੀ ਕਿ ਜੇ ਦੇਖਿਆ ਜਾਏ ਤਾਂ ਕਿੱਥੋਂ ਸਟਾਰਟ ਕਰਨਾ ਚਾਹੀਦਾ ਕਬੂਤਰ? ਦੇਖੋ, ਕਬੂਤਰ ਤੁਹਾਡੇ ਹੱਥ ਦੇ ਵਿੱਚ ਆਉਂਦਾ ਜਦੋਂ ਜੀ, ਕਬੂਤਰ ਇਸ ਜਗ੍ਹਾ ਤੋਂ ਮਜ਼ਬੂਤ ਹੋਣਾ ਚਾਹੀਦਾ, ਥੱਲਿਓਂ ਇਹ ਜਿਹੜੀ ਹੱਡੀ ਹੈਗੀ ਹੈ, ਕੁਛ ਕਬੂਤਰ ਨਰਮ ਹੁੰਦੇ ਨੇ। ਹਾਂਜੀ, ਹੱਡੀ ਅਤੇ ਜੋੜ ਦਾ ਵਾਇਆ ਜਿਹੜਾ ਹੈਗਾ ਉਹ ਕੰਮ ਹੋਣਾ ਚਾਹੀਦਾ। ਯਾਨੀ ਕਿ ਇਹ ਕਬੂਤਰ ਦੀ
हड्डी इत्थे खत्म होंदी है एंड इत्थे जोड़े गए जी जी। उस तो बाद कबूतर का जिसम जिहड़ा है ना वह लचकदार होना चाहिए। वाह जी वाह। कबूतर के अंदर सख्ती नहीं होनी चाहिए, यानी कि खुरदमा पंज नूं असीं कहिंदे आ। कबूतर परेल होना चाहिए। वाह जी वाह। परेल तो मराद क्या, वाल ज्यादा होनी है, वाल ज्यादा होना चाहिए। देखो हड्डी नहीं मिलती है इस कबूतर की, किधर रहेगी है, कितना साजी तुसीं इहनूं खोल दित्ता। हाँ जी, यह परेल कबूतर है। सब कुछ तुसीं कर दित्ता लेकिन हड्डी हले नज़र नहीं आ रही होंदी। उस तो बाद कबूतर की टेल जिहड़ी है ना यह होनी चाहिए। यह देख लो सब भाई, यह कोई नहीं फड़ी साध ने, इहदी खुद ही जे खुद ही है। कबूतर की यह चीज़ जी छोटी होनी चाहिए। वाह। परियां तो अगे आ दुंब जी है डेढ़ इंच पौने दो इंच होनी चाहिए। उस तो बाद कबूतर की यह जी कंबर हैगी ना ए... सर जी ए बारे बिल्कुल अज तुम यह गल दसन लगे जे सब दुंब दुंब कहते हैं, इस चीज़ का बहुत जरूरी है दसना। कमर बहुत बरीक होनी चाहिए। यह देख लो सब भाई, यह चीज़ जी है ना यह छाती नालों एक पॉइंट तीन हिस्से छाती हो, एक हिस्सा है पिछे दुंब हो, कमर हो। वाह जी वाह। कमर जिनी पतली होएगी बंद होएगी, दुंब छोटी होएगी, कबूतर की वापसी उन्नी पक्की होएगी। देख सब सुन लो भाई उस्ताद जी, एक दोबारा दसना जरा सब भाइयों, तो बड़ी वड्डी टिप्स हैगी जी अज। कबूतर की टेल दुंब इन्हां परियां तो जिनी छोटी होएगी, जिनी बंद होएगी कमर, कबूतर की ओनी वापसी 100% घर होएगी। वाह जी वाह। टेंपरेचर दे विच, हाँ जी यह टेंपरेचर की गल हो रही है सब भाई, 40 तो बाद की गल हो रही है। हाँ जी, उस तो पहले सारे ही उड़ते हैं कबूतर। बिल्कुल उड़ते हैं। हाँ जी हाँ जी हाँ जी। अच्छा सर जी हूँ आ जाइए जरा, चलो अज भी इन्ना बहुत है, बस तुम शौक करवाओ, फिर हम जी दोबारा जो करा बाकी बाद की गल है, हम सिर्फ अपना शौक कराया। सब भाई देखो जरा पर, माशाल्लाह माशाल्लाह जी। दूसरा कुंडा भी चेक करो, जबरदस्त जी जी। ऐ देख लो सब भाई, देख लो सर ने कुछ नहीं किया कबूतर सर जी। ये देख लो ए जानवर जेड़ा पैर इंजी दस ले, कुछ सारी जानवर कबूतर फड़कन लग जाते ने। असल हर परिंदे की कोई तबीयत होंगी, यह जो असील कबूतर होंगे ना साढ़े उस्ताद कहते हैं जो असील होंगे ना जी जी, हाथों के आ गए 100 कबूतर। वाह जी वाह। वह कबूतर बहुत आले पाए देते हैं सर जी, अख का भी ज़्यादा शौक करवा दो सब भाई। देख लो कि कहना चाह रहे हैं सर जी, सुन लो। हाँ अच्छा, सोदिया वाले वाले कबूतर ने सर जी, ए मैं हले देख रहा सी पोस्ट लगाई हुई सी माशाल्लाह, ए सब भाई भी देखने जरा हूँ पट्ठी है पहले साफ होया। सब भाई देख लो जरा, सब भाई एक चीज़ देख लो सर ने जी गल समझा दी जी ना, तो समझ लवो। यह देख लो ए भी कबूतर है, पहले भी तुसी देख लिया तो यह भी देख लो, दुम वाली गल उही है। यह देख लो सब भाई, कमर है पतली होनी चाहिए, बहुत जबरदस्त। यह चीज़ सब याद रखन ते कबूतर अपना यह चीज़ रखन। यह देखो माशाल्लाह सही आख दिखाओ, दुबई वाले चो ही ने, माशाल्लाह जी। देखो कलर पट्ठी है दस साफ हुई है सर जी, ए कलर इन्हों का यही कलर होता है डार्क कौन गए। अच्छा डार्क इन्हों के ब्लैक करता ना भी गए ने। अच्छा कुछ कबूतर जड़े गए ने ऊपर छापे ले आते जी जी, कुछ कबूतरों के छापे नहीं आते। बेसिक कहने का सर जी मकसद है कि यानी कि तुसी खुद घर है। हाँ जी खुद, हाँ जी खुद इन्हों की मेनटेन किए ने जी जी, तो क्योंकि माशाल्लाह बहुत अच्छे हुए हैं, तो मिस्त्री खानदान के नहीं कबूतर जी जी सर जी है माशाल्लाह।
देखो सब भाई माशाल्लाह जी। अच्छा डैडी कबूतर हो जिन्हें अखां दे विच प्यादी डोरे आंदे ने गुलाबी अखां दे पिंक अखां दे कबूतर जी सुन लो सब भाई असल डैडी कबूतर हो गए ने ते साजी जिस डैडी कबूतर दी अख जे प्याजी पन नहीं ना गा गुलाबी पन नहीं गा वो टैडी नहीं गा ते साजी है जेड़े अजकल बिल्कुल चिट्टियां अखां दे कबूतर असल बनाए गए ना कबूतर लोगों ने मेनटेन करके खूबसूरत भी बना लेने कबूतर वो सेल करन वास्ते फिर मैं सोचा ते किसी दा शौक खुड्डे दा गा किसी दा उड़ान दा शौक है ਜਿਨ੍ਹਾਂ ਨੂੰ ਉਡਾਣ ਦਾ ਸ਼ੌਕ ਹੈ ਨਾ ਉਹਨਾਂ ਲਈ ਉਹ ਚਿੱਟੀਆਂ ਅੱਖਾਂ ਕੁਛ ਨਹੀਂ ਹੈ ਉਹਨਾਂ ਵਾਸਤੇ ਕਬੂਤਰ ਜਿਨ੍ਹਾਂ ਦੀ ਅੱਖਾਂ ਜੇ ਗੁਲਾਬੀ ਡੋਰੇ ਹੈਗੇ ਨੇ ਉਹ ਹੀ ਉੱਡਦੇ ਨੇ ਕਬੂਤਰ ਵਾਹ ਜੀ ਵਾਹ ਬੇਸ਼ੱਕ ਸਾਹਿਬ ਜੀ ਤੁਸੀਂ ਕਿਤੇ ਵੀ ਦੇਖ ਲਓ ਅੱਛਾ ਡੈਡੀ ਕਬੂਤਰ ਜਿਹੜਾ ਉੱਡਿਆ ਉਹਦੀ ਅੱਖ ਦੇ ਵਿੱਚ ਗੁਲਾਬੀ ਡੋਰੇ ਹੈ ਬਿਲਕੁਲ ਮੈਂ ਵੀ ਨਹੀਂ ਅੱਜ ਤੱਕ ਦੇਖਿਆ ਕਿ ਚਿੱਟੀ ਅੱਖ ਦਾ ਕਬੂਤਰ ਬਿਲਕੁਲ ਸ਼ਾਮ ਨੂੰ ਬੈਠ ਗਿਆ ਗਰਮੀ ਵਿੱਚ ਆ ਉੱਡਦੇ ਨੇ ਕਬੂਤਰ ਹਾਂ ਜੀ ਇਹਦਾ ਗੁੰਦਾ ਕਿਉਂਕਿ ਅਸੀਂ ਤਾਂ ਖੁਦ ਇਹ ਚੀਜ਼ ਦੇਖੀ ਹੋਈ ਹੈ ਕਿ ਚਿੱਟੀ ਅੱਖ ਦਾ ਕਬੂਤਰ ਬਿਲਕੁਲ ਅਸੀਂ ਵੀ ਨਹੀਂ ਅੱਜ ਤੱਕ ਉੱਡਦਾ ਦੇਖਿਆ ਮਾਸ਼ਾਅੱਲਾ ਜੀ ਮਾਸ਼ਾਅੱਲਾ ਚਿੱਟੀਆਂ ਅੱਖਾਂ ਦੇ ਉੱਡਦੇ ਨੇ ਵੀ ਨੇ ਕਬੂਤਰ ਇਹ ਨਹੀਂ ਕਿ ਨਹੀਂ ਉੱਡਦੇ ਟੈਡੀ ਕਬੂਤਰਾਂ ਦੀ ਗੱਲ ਹੋ ਰਹੀ ਹਾਂਜੀ ਸਾਹ ਜੀ ਟੈਡੀ ਹੁਣ ਸਾਰੀ ਜਿਹਦੀ ਚਿੱਟੀ ਅੱਖ ਉਹ ਟੈਡੀ ਦੇ ਨੇ ਬੇਸ਼ੱਕ ਅੱਛਾ ਸਾਹ ਜੀ ਯਾਨੀ ਕਿ ਜ਼ਿਆਦਾ ਗਰਮੀ 'ਚ ਕਿਹੜਾ ਕੁੰਦਾ ਅੱਛਾ ਰਹਿੰਦਾ ਅਸਲ ਪਰ ਸਾਰੇ ਹੀ ਅੱਛੇ ਹੁੰਦੇ ਨੇ ਹਰ ਬੰਦੇ ਦੀ ਚੁਆਇਸ ਹੁੰਦੀ ਅੱਛਾ ਇਹ ਦੇਖੋ ਪਰ ਹੁੰਦੇ ਨੇ ਪੈਂਡ ਵਾਲੇ ਹਾਂ ਇਹ ਪਰ ਦੇਖੋ ਨਾ ਮਾਸ਼ਾਅੱਲਾ ਇਹਨਾਂ ਦੇ ਕਰਬ ਹੈਗਾ ਨਾ ਤੀਲੀਆਂ ਦੇ ਵਿੱਚ ਇਹੋ ਹੀ ਚੀਜ਼ ਹੈ ਠੀਕ ਕੁਝ ਪਰ ਹੁੰਦੇ ਨੇ ਸਟੇਡ ਉਹ ਵੀ ਉੱਡਦੇ ਨੇ ਕੁਝ ਪਰ ਹੁੰਦੇ ਨੇ ਇਸ ਜਗ੍ਹਾ ਤੋਂ ਕਰਬ ਖਾ ਰਹੇ ਨੇ ਇਹਨਾਂ ਜਗ੍ਹਾ ਤੋਂ ਬਾਹਰ ਨੂੰ ਆ ਰਹੇ ਨੇ ਉਹ ਵੀ ਪਰ ਬਹੁਤ ਅੱਛਾ ਹੈਗਾ ਜੋ ਅਸੀਂ ਪਹਿਲਾਂ ਟੈਡੀ ਕਬੂਤਰ ਦੇਖਿਆ ਉਹਦੇ ਬਾਹਰ ਆ ਰਹੇ ਉਹਦੇ ਬਾਹਰ ਆ ਰਹੇ ਨੇ ਇਸ ਸਾਜੀ ਯਾਨੀ ਕਿ ਤੁਸੀਂ ਅੱਗੇ ਮੇਨਟੇਨ ਕੀਤੇ ਹੋਏ ਨੇ ਕਿ ਇਹ ਪਰ ਨੂੰ ਇਸ ਪਰ ਨਾਲ ਲਾਵਾਂਗੇ ਤੇ ਫਿਰ ਅੱਗੇ ਅਸੀਂ ਆਪਣਾ ਤਰੀਕੇਕਾਰ ਇੱਕ ਚਲਾਉਣਾ ਹੈ ਕੰਬੀਨੇਸ਼ਨ ਜੋੜਾ ਕਿਉਂਕਿ ਸੇਮ ਤੇ ਜੋੜਾ ਲੱਗ ਨਹੀਂ ਸਕਦਾ ਨਰ ਮਾਦੀ ਦਾ ਲਗਾ ਕੇ ਜੋੜਾ ਫੇਰ ਹੀ ਬਣਦਾ ਇੱਕ ਨਾ ਜੋੜਾ ਦੇ ਨਾ ਕਿਉਂਕਿ ਸੇਮ ਪਾਰ ਕੁੰਦਾ ਲੱਗ ਜਾਏਗਾ ਤੇ ਉਹ ਤੇ ਫਿਰ ਜ਼ੀਰੋ ਹੈ ਇਹ ਟੇਲ ਦੇਖ ਲੋ ਇਹਦੀ ਵੀ ਇਹ ਦੇਖ ਲੋ ਸਭ ਭਾਈ ਕੀ ਹਾਲੇ ਅਮੇ ਖਿਆਲ ਨਾਲ ਸਾਜੀ ਹੱਥ 'ਚ ਕਬੂਤਰ ਫੜੇ ਹੀ ਨਹੀਂ ਹੈ ਕਦੀ ਹਨਾ ਨਹੀਂ ਬਹੁਤ ਕੰਮ ਫੜਨੇ ਕਬੂਤਰ ਉਹ ਐਸੇ ਲਈ ਨਾ ਜਾਨਵਰ ਬੁਰਾ ਮਨਾ ਰਹੇ ਮਾਸ਼ਾਅੱਲਾ ਜੀ ਜ਼ਬਰਦਸਤ ਵਾਹ ਜੀ ਦਸਵਾਂ ਪਾਰ ਆ ਰਿਹਾ ਬਾਹਰੋਂ ਆ ਦੇਖ ਲਓ ਲੈ ਦਸਵਾਂ ਪਾਰ ਆ ਰਿਹਾ ਹੈ ਤੇ ਲੈਂਥ ਚੈੱਕ ਕਰ ਲਓ ਸਭ ਬਾਈ ਮਾਸ਼ਾਅੱਲਾ ਸਾਹ ਜੀ ਬਹੁਤ ਅੱਛੇ ਦਿਖਾਓ ਸਾਹ ਜੀ ਬਾਅਦ ਹਾਂ ਰੱਖ ਦੀ ਗੱਲ ਪਹਿਲੇ ਮਾਸ਼ਾਅੱਲਾ ਜੀ ਸਾਹ ਜੀ ਅੱਖ ਜਿੰਨੀ ਰੋਸ਼ਨ ਹੋਣੀ ਹੋਵੇ ਓਨੀ ਅੱਛੀ ਯਾਨੀ ਕਿ ਪਾਣੀ ਹੋਣਾ ਚਾਹੀਦਾ ਅੱਖ 'ਚ ਜਿਹਨੂੰ ਅਸੀਂ ਆਮ ਲਫਜ਼ਾਂ 'ਚ ਕਹੀਏ ਤੇ ਇਹ ਬਣਾ ਲਈਏ ਫਿਰ ਅਜ਼ਾਨ ਤੋਂ ਬਾਅਦ ਮਾਸ਼ਾਅੱਲਾ ਜੀ ਮਾਸ਼ਾਅੱਲਾ ਇਹ ਦੇਖੋ ਇਹ ਸਿੱਧੇ ਪਰ ਦਾ ਹਾਂਜੀ ਪਰ ਸਾਰੇ ਹੀ ਅੱਛੇ ਹੁੰਦੇ ਨੇ ਪਰ ਦੀ ਬਣਾਵਟ ਹੋਣੀ ਚਾਹੀਦੀ ਜ਼ਬਰਦਸਤ ਆਇਓ ਦੁਮ ਤੇ ਆਇਓ ਫਿਰ ਇਹ ਦੇਖ ਲਓ ਬਾਈ ਜ਼ਬਰਦਸਤ ਨਹੀਂ ਪਰੀਆਂ ਦੇਖੋ ਇੱਥੋਂ ਲੈ ਕੇ ਇੱਥੋਂ ਤੱਕ ਦੁਮ ਤੇ ਹੈ ਹੀ ਨਹੀਂ ਨਾ ਪਿੱਛੇ ਤੇ ਸਾਜੀ ਇਹ ਵੀ ਉਹਨਾਂ 'ਚ ਹੀ ਹੈ ਸਾਊਦੀ ਵਾਲਾ ਕਬੂਤਰ ਇਹ ਜਿਹੜਾ ਪਹਿਲੇ ਦਿਖਾਇਆ ਉਹਦੇ 'ਚ ਤੇ ਉਹ ਛੋਟਾ ਭਾਈ ਇਹਦਾ ਇਹ ਵੱਡਾ ਹੈਗਾ ਅੱਛਾ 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 ਅੱਛਾ
ठीक है हाँ जी सर जी वो आ गया ਸਾਡੀ ਕੈਮਰੇ 'ਚ ਵੇਖੋ ਜ਼ਰਾ ਜੀ ਸਰ ਜੀ ਇਹ ਕਬੂਤਰ ਉੜਿਆ ਸਾਡਾ ਹੈ ਕਾਲਾ ਕਬੂਤਰ ਕਾਲਾ ਕਬੂਤਰ 19 ਵਿੱਚ ਉੜਿਆ ਬਹੁਤ ਅੱਲਾ ਉੜਿਆ ਕਬੂਤਰ ਯਾਨੀ ਕਿ ਐਸੇ ਛੱਤ 'ਤੇ ਐਸੇ ਛੱਤ 'ਤੇ ਉੱਪਰ ਉੜਿਆ ਅੱਛਾ ਅੱਛਾ ਬਹੁਤ ਅੱਛੀਆਂ ਫੜਕਾਂ ਵੀ ਰਹੀਆਂ ਅਤੇ ਬਾਦੀਆਂ 'ਚ ਵੀ ਬਹੁਤ ਅੱਲਾ ਉੜਿਆ ਕਬੂਤਰ ਹਨਾ ਅੱਛਾ ਅਤੇ ਹੁਣ ਇਹਦੇ ਬੱਚੇ ਬਹੁਤ ਅੱਛੇ ਉੜ ਰਹੇ ਨੇ ਅੱਛਾ ਯਾਨੀ ਕਿ ਹੁਣ ਅੱਗੋਂ ਇਹਦੇ ਬੱਚੇ ਵੀ ਕਾਰਕਰਦਗੀ ਦਿਖਾ ਰਹੇ ਨੇ ਆਪਣੀ ਬਹੁਤ ਅੱਛੇ ਉੜ ਰਹੇ ਨੇ ਤਿੰਨ ਚਾਰ ਛੱਤਾਂ ਦੇ ਬੱਚੇ ਇਹਦਾ ਕੋਈ ਸਾਜੀ ਕੋਈ ਐਸੀ ਇੱਦਾਂ ਕੋਈ ਕਬੂਤਰ ਦੀ ਅੱਛੀ ਪਰਿਵਾਰ ਜਾਂ ਕੋਈ ਇੱਦਾਂ ਐਸਾ ਕੋਈ ਕਿ ਕਬੂਤਰ ਬਹੁਤ ਅੱਛਾ ਉੱਡਿਆ ਇਸ ਬਾਰੇ ਕੁਝ ਸਾਨੂੰ ਦੱਸੋ 45-46 ਡਿਗਰੀ ਦੇ ਵਿੱਚ ਇਹ ਕਬੂਤਰ 9-10 ਘੰਟੇ ਉੱਡਿਆ ਮਾਸ਼ਾ ਅੱਲਾ ਅਤੇ ਸਾਜੀ ਕਬੂਤਰ ਚਲੇ ਵੀ ਗਿਆ ਸੀ ਥੋੜ੍ਹੀ ਨਵੀਂ ਆ ਗਈ ਸੀ ਦੂਸਰੀ ਬਾਦੀ ਵਿੱਚ ਜੀ ਅਤੇ ਇਹ ਪਰਿੰਦਾ ਸਾਡਾ ਰਾਤ ਰਹਿ ਗਿਆ ਸੀ ਅੱਛਾ ਇਹ ਰਾਤ ਰਹਿ ਕੇ ਕਿਸੇ ਨੇ ਕੋਲੋਂ ਦੂਰ ਚਲਾ ਗਿਆ ਹੋਏਗਾ ਅਗਲੇ ਦਿਨ ਨਹੀਂ ਆਇਆ ਅੱਛਾ ਸਾਡੀ ਚੌਥੀ ਬਾਦੀ ਉੱਡੀ ਸੀ ਜੀ ਜੀ ਅਤੇ ਚੌਥੀ ਬਾਦੀ ਵਾਲੇ ਦਿਨ ਹੀ ਵਾਪਸ ਆਇਆ ਸੀ ਵਾਹ ਜੀ ਵਾਹ 4 ਦਿਨ ਬਾਅਦ ਕਬੂਤਰ ਆਇਆ 4 ਦਿਨ ਬਾਅਦ ਇਹ ਕਬੂਤਰ ਆਇਆ ਸੀ ਅਤੇ ਬਿਲਕੁਲ ਇਹਦੀ ਅਹਿਸਾਸ ਹੀ ਹਾਲਤ ਹੋਈ ਸੀ ਜੀ ਜਿਸ ਸਮੇਂ ਇੰਨਾ ਕੁ ਖਤਮ ਹੋ ਚੁੱਕਿਆ ਸੀ ਜਿਵੇਂ ਸੋਪੜਾ ਹੁੰਦਾ ਉਹ 4 ਦਿਨ ਭੁੱਖਾ ਪਿਆ ਸਾ ਕਬੂਤਰ ਬੜਾ ਅਕਲਮੰਦ ਬਹੁਤ ਹਿੰਮਤ ਵਾਲਾ ਸਾਜੀ ਦੀ ਸ਼ੌਕ ਕਰਵਾਈਏ ਅਸੀਂ ਇਹਦਾ ਮਾਸ਼ਾਅੱਲਾ ਮਾਸ਼ਾਅੱਲਾ ਜੀ ਸਭ ਬਾਈ ਦੇਖੋ ਇਹ 4 ਦਿਨ ਬਾਅਦ ਕਬੂਤਰ ਆਇਆ ਕਿੰਨੀ ਅਕਲ ਹੈ ਇਸ ਜਾਨਵਰ 'ਚ ਸਾਜੀ ਖੁਦ ਦੱਸਦੇ ਪਏ ਨੇ ਬਹੁਤ ਸਾਰੇ ਦੋਸਤਾਂ ਨੂੰ ਪਤਾ ਵੀ ਹੈ ਸਾਡਿਆਂ ਨੂੰ ਸਾਜੀ ਜਿਹੜੇ ਤੁਹਾਡੇ ਜਾਣਨ ਵਾਲੇ ਨੇ ਹਾਂਜੀ ਉਹਨਾਂ ਨੂੰ ਤਾਂ ਬਿਲਕੁਲ ਪਤਾ ਹੈ ਜਿਹਨ ਸਾਨੂੰ ਵੀ ਪਤਾ ਹੈ ਮਾਸ਼ਾਅੱਲਾ ਜ਼ਬਰਦਸਤ ਅੱਛਾ ਸਰ ਜੀ ਇਹ ਉਹੀ ਕਬੂਤਰ ਨੇ ਸੋਹਣੇ ਚੀਨੇ ਹਾਂਜੀ ਇਹ ਸੋਹਣੇ ਚੀਨੇ ਕਬੂਤਰ ਨੇ ਤੁਮ ਦੇਖ ਲਓ ਬਾਈ ਸਾਰੇ ਕੋਈ ਨਹੀਂ ਫੜ ਫੁੜ ਕੇ ਹਾਂ ਬਿਲਕੁਲ ਇੰਝ ਜੀ ਮੈਂ ਦੇਖਿਆ ਨਾ ਸਰ ਜੀ ਕਿ ਉਹ ਕਬੂਤਰ ਨੂੰ ਨਾ ਕਬੂਤਰ ਨੂੰ ਵੀ ਤੰਗ ਕਰਦੇ ਨੇ ਕਿ ਦੁੰਮ ਨੂੰ ਬੰਦ ਕਰ ਦੇਣਾ ਪਾਉਂ ਦੇਖੋ ਜ਼ਬਰਦਸਤ ਸੋਹਣੇ ਚੀਨੇ ਨੇ ਇਹ ਮਾਦਾ ਹੈਗੀਆਂ ਨੇ ਇਹ ਬਹੁਤ ਆਲਾ ਇੱਥੇ ਉੜੀ ਸਾਡੇ ਕੋਲ ਦੇਖੋ ਜੀ ਇੱਕ ਚੀਜ਼ ਮੈਂ ਕਹਾਂਗਾ ਸਾਧ ਨੇ ਐਵੇਂ ਨਹੀਂ ਨਾ ਦੇਖਿਆ ਸੋਹਣੇ ਚੀਨੇ ਇਹ 3 ਸਾਲ ਜੇੜ 'ਚ ਉੜੀ ਸਭ ਭਾਈ ਦੇਖ ਵੀ ਲਵੋ ਕਿ ਖੂਬਸੂਰਤੀ ਵੀ ਪਰਵਾਜ਼ ਅਲੱਗ ਖੂਬਸੂਰਤੀ ਅਲੱਗ ਹੈ ਅੱਛਾ ਹੁਣ ਸਰ ਜੀ ਦੱਸੋ ਕੀ ਕਹਿ ਰਹੇ ਸੀ ਇਹ 3 ਸਾਲ ਉੜੀ ਜੇੜ 'ਚ ਮੁਤਾਤਰ ਅੱਛਾ ਉਸ ਤੋਂ ਬਾਅਦ ਇਹਦੇ ਬੱਚੇ ਵੀ ਹੁਣ ਸਾਡੇ ਕੋਲ ਬਹੁਤ ਆਲਾ ਉੜਦੇ ਪਏ ਨੇ ਅੱਗੋਂ ਇਹਦੇ ਬੱਚਿਆਂ ਦੇ ਬੱਚੇ ਉੜਦੇ ਪਏ ਮਾਸ਼ਾਅੱਲਾ ਜੀ ਮਾਸ਼ਾਅੱਲਾ ਬਹੁਤ ਅਲੱਗ ਹੁੰਦਾ ਮਾਸ਼ਾਅੱਲਾ ਸਭ ਬਾਈ ਦੇਖ ਲਓ ਮਾਸ਼ਾਅੱਲਾ ਜ਼ਬਰਦਸਤ ਦੇਖ ਲਓ ਜੀ ਸਾਧ ਨੇ ਖੁਦ ਦੱਸਿਆ ਹੈ ਕਿ ਇਹਦੇ ਬੱਚੇ
ਅੱਗੋਂ ਇਹਦੇ ਬੱਚਿਆਂ ਦੇ ਵੀ ਸਾਜੀ ਬੱਚੇ ਉੜੇ ਨੇ। ਇਹ ਬੜੇ ਮਸ਼ਹੂਰ ਸੋਹਣੇ ਚੀਨੇ ਰਹੇ ਨੇ, 7-8 ਸਾਲ ਬਾਦੀਆਂ ਵਿੱਚ ਇਹ ਪੈਂਦੇ ਰਹੇ ਨੇ ਕਬੂਤਰ। ਮਾਸ਼ਾਅੱਲਾ ਜੀ, ਸਾਜੀ ਇਹਦੇ ਦਾ ਪੰਜੇ ਦਿਖਾਓ। ਮਾਸ਼ਾਅੱਲਾ ਮਾਸ਼ਾਅੱਲਾ, ਇਹਦੀ ਵੀ ਟੇਲ ਦੇਖ ਲਓ। ਕੋਈ ਨਹੀਂ, ਸਾਰ ਨੇ ਫੜੀ ਫੁੜੀ ਜੇ ਜਿਹੜੀ ਪਹਿਲੇ ਦੇਖੀ ਹੈ, ਇਹ ਦੂਸਰੀ ਭੈਣ ਹੈ। ਇਸ ਇੱਕ ਸਾਲ ਉਹਦੇ ਤੋਂ ਛੋਟੀ ਹੈਗੀ ਹੈ ਬਸ ਜੀ। ਦੇਖ ਲਓ ਜੀ, ਮਾਸ਼ਾਅੱਲਾ ਸੋਹਣੇ, ਮਾਸ਼ਾਅੱਲਾ। ਮਾਸ਼ਾਅੱਲਾ ਜੀ, ਸਾਜੀ ਬਹੁਤ ਅੱਛਾ ਹੈ। ਸਾਜੀ ਇਹ ਪਲ 'ਚ ਚਮਕ ਵੀ ਹੋਣੀ ਚਾਹੀਦੀ ਹੈ ਕਿ ਜ਼ਾਹਰੀ ਗੱਲ ਹੈ, ਅਗਰ ਅੱਖ ਤੁਸੀਂ ਚਮਕਦਾਰ ਲੱਭਣੀ ਹੈ ਤਾਂ ਫਿਰ ਪਰ ਵੀ ਚਮਕ ਵਾਲੇ ਹੋਣੇ ਚਾਹੀਦੇ ਨੇ, ਰੇਸ਼ਮ ਹੋਣੇ ਚਾਹੀਦੇ ਨੇ ਵਿੱਚ। ਬਿਲਕੁਲ ਬਿਲਕੁਲ, ਸਲਾਈਆਂ ਜਿਹੜੀਆਂ ਦੇਖੋ ਚਮਕ ਰਹੀਆਂ ਹੁੰਦੀਆਂ। ਬਿਲਕੁਲ ਐਂਜੀ, ਤੀਲੇ ਆਏ ਨੇ, ਇਹ ਵੀ ਚਮਕਦਾਰ ਹੋਣੇ ਚਾਹੀਦੇ, ਫਿਰ ਹੀ ਕਬੂਤਰ ਅੱਛਾ ਹੋਣਾ। ਦੇਖੋ ਕਿਉਂਕਿ ਲਚਕ ਹੋਏਗੀ ਸਾਜੀ ਮੇਰੇ, ਫਿਰ ਹੀ ਅੱਛੀ ਚੀਜ਼ ਹੈ। ਹਾਂਜੀ, ਕਿਉਂਕਿ ਜੇ ਲਚਕ ਨਹੀਂ ਫਿਰ ਤਾਂ ਉਹ ਟੁੱਟ ਜਾਏਗੀ। ਮੈਂ ਇੱਕ ਚੀਜ਼ ਦਵਾਂ ਸਾਜੀ, ਪਰਦਾ ਥੋੜ੍ਹਾ ਸਿੱਧਾ ਕਰੋ ਇੰਝ ਉੱਪਰ ਨੂੰ। ਇਹ ਦੇਖੋ ਜੀ, ਇਸ ਸਾਈਡ ਤੋਂ ਦਿਖਾਉਣਾ। ਸਾਜੀ ਇਹਦੀ ਵੀ ਜ਼ਰਾ ਟੇਲ ਦਿਖਾ ਦਿਓ।